स्वागत है जी तुहाडा। तुसीं देख रहे हो मालवा एमबी टीवी ते मैं गुरविंदर सिंह रोमी। टीम मालवा तुहानू लई है श्री गुरु तेग बहादुर स्टेडियम भवानीगढ़ विखे। दशहरे का त्यौहार जिथे देशों विदेशों के अंदर मनाया जाता है उत्थे ही पंजाब के वख-वख हिस्सों के विच मनाया जा रहा है। तो ये तस्वीर टीम मालवा तुहानू भवानीगढ़ दी दिखा रही है जिथे अज उचेचे तौर से हलका विधायक बीबा नरेंद्र कौर फराज पहुंचे ने उन्हां दा सन्मान किया जा रहा है। तस्वीर तुहानू दिखा रहे हैं, ये तस्वीर भवानीगढ़ दियां ते नालों नाल झाकियां कढ़ियां गईयां सी। बहुत सोहणियां जिहड़ियां झाकियां ने वह इस बार कढ़ियां गईयां ने, जिस दे लई पूरी प्रबंधक कमेटी वधाई दी पात्र है। तो भरमा इकट्ठ तुहानू दिखाने आ, क्योंकि बहुत बड़ा इकट्ठ जिहड़ा अज श्री गुरु तेग बहादुर स्टेडियम भवानीगढ़ विखे हो गया। तो शाम तो ही जदों स्टेडियम के अंदर रौनक शुरू हुई तो भीड़ ने हौली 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 सारा स्टेडियम है जिहड़ा वह कवर कर लिया। तो तस्वीर तुहानू दिखा रहे हैं, वड्डी गिनती दे विच लोग दशहरे का त्यौहार मनाउण पहुंचे ने। उत्थे ही डी एस पी भवानीगढ़ अते थाना मुखी भवानीगढ़ का सन्मान किया जा रहा है। नालों नाल झाकियां तुहानू दिखा रहे हैं, ये झाकियां जिहड़ियां अज कढ़ियां गईयां। तो तस्वीर तुहानू आम जनता दियां आम लोगों दियां जिहड़ियां के अज ये पावन त्यौहार है जिहड़ा मनाउण इत्थे पहुंचे सी। अज रावण दे पुत नू अग्नि भेटा करन हलका विधायक बीबा नरेंद्र कौर फराज उन्हां दे नाल साबका मैंबर पार्लीमेंट विजय इंदर सिंगला वह भी अज उचेचे तौर पर अज इत्थे पहुंचे ने, उन्हां दा सन्मान किया गया। कांग्रसी आगू ते वर्कर तुहानू तस्वीरां दे विच नज़र आ रहे ने। गुरप्रीत सिंह कंदोला हुणी ते उन्हां दी पूरी टीम अज मौजूद रही है जिथे पूरे देश के अंदर एक पावन त्यौहार है जिहड़ा मनाया जा रहा है। उत्थे भवानीगढ़ के अंदर दुशहरा जो कि पिछले सालों के विच भी मनाया गया है, तो इस बार भी रिंकू गोयल होनी उन्हां दी टीम गिनी कद होनी ते होर जिहड़े मित्र प्यारे वह इकट्ठे होकर एक वैलफेयर सोसायटी बना के शहर निवासियों लई एक तोहफा दिंदे ने। क्योंकि जो रामलीला वह लंबे समय तो बंद पई है, पर दशहरे के त्यौहार नूं किवें ना किवें ये नौजवान हंबला मार लैंदे ने ते रावण का बुत बना लैंदे ने। ते इस त्यौहार नूं सारे निवासी शहर निवासी इलाके दे पिंडां दे लोग इकट्ठे होकर मनाउंदे ने। सो तस्वीरां तुहानू दिखा रहे कि हलका विधायक बीबा नरेंद्र कौर फराज रावण के बुत नूं अग्नि भेटा करन अगे वध रहे ने। आपां गलबात करदे आं, ग्राउंड जीरो से रशपिंदर सिंह मौजूद ने, आप चलते हैं सुनते हैं बीबा जी की कहते हैं, आ जाओ तुम भी सुन लो। तो दुशहरे के इस पावन त्यौहार को लेकर जो रावण दहन किया जा रहा है, तस्वीर मैडम में देख दो मेहमान के तौर पर जो पहुंचे बिल्कुल वधी के उत्ते जी नेकी का जित का वड्डा प्रतीक दुशहरे का त्यौहार अज भवानीगढ़ स्टेडियम च मनाया गया। और तुम देखो जिन्ने लोग आए ने ते हर साल रावण दहन होंदा, पर लोगों के मना चो जड़ा वो जड़ी बदी की जिस तरीके हार हुई है तो जित हुई है वो दिन पर दिन लोगों के मना दे विच होर जड़ा लैके आ रही है, उत्साहित कर रही है। और ये अज का जड़ा इकट्ठ दसदा, और सानू इन चीज़ों तो जड़ा सीखना चाहिए, सीध लेनी चाहिए है कि जड़ी कोई भी चीज़ है जो सच से असी चलते हैं तो उस कठिनाइया ने औकड़ा ने जड़िया जरूर आ, पर सच की हमेशा जित होती है। तस्वीर देख सकते हो तो तुम सच की हमेशा जी जित होती है। रावण दहन है जिहड़ा तां उह कीता जा रहा, तस्वीरां दे विच देख सकदे हो तुसीं, तां तस्वीरां दे विच देख सकदे हो तां जिहड़ा रावण दहन है तां उह कीता जा रहा है। तां जिहड़ा पूरन तौर ते जिहड़े खास तौर ते चीज़ां तुहानूं लोकां दी तां लोकां दा जिहड़ा समां इकट्ठ है तां उह वी जिहड़ा नज़र आ रहा है। थां थां ते जिहड़ियां रौनकां लगियां होईयां ने शहर भवानीगढ़ दे विच, तस्वीरां देख सकदे हो तुसीं जिहड़ा सिद्धियां ने तां नज़र आ रहियां ने। तां सामने तस्वीर दिखावांगे तां लोकां दे मनोरंजन दे लई जिहड़ा खास तौर ते उपराला वी जिहड़ा कीता गया, तस्वीर देख सकदे हो तां जिहड़ा रावण दहन जिहड़ा होण जा रहा है, तस्वीर देख सकते हो तुसीं तां जिहड़ा रावण दहन किया जा रहा है। तां मुख मेहमान हलका विधायक नरेंद्र कौर भरा
ਤਾਂ ਜਿਹੜਾ ਖਾਸ ਤੌਰ ਤੇ ਹਲਕਾ ਵਿਧਾਇਕ ਵੀ ਇੱਥੇ ਪਹੁੰਚੇ ਨੇ ਰਾਵਣ ਦਹਨ ਕੀਤਾ ਜਾ ਰਿਹਾ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਿੱਧਿਆਂ ਜਿਹੜੀਆਂ ਲਾਈਵ ਤਸਵੀਰਾਂ ਯੂਥ ਕਲੱਬ ਜਿਹੜਾ ਭਵਾਨੀਗੜ੍ਹ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀਗਾ ਰਾਵਣ ਨੂੰ ਲੈ ਕੇ ਤਾਂ ਦੇਖ ਸਕਦੇ ਹੋ ਤੁਸੀਂ ਤਾਂ ਪ੍ਰਤੀ ਮਿੱਤਲ ਆਰਤੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਗੁਰਪ੍ਰੀਤ ਸਿੰਘ ਜਿਹੜੇ ਅਸੀਂ ਕਹਿ ਸਕਦੇ ਹਾਂ ਟਰੱਕ ਯੂਨੀਅਨ ਦੇ ਪ੍ਰਧਾਨ ਤੋਂ ਵੀ ਪਹੁੰਚੇ ਨੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਤਾਂ ਯੂਥ ਕਲੱਬ ਦੇ ਜਿਹੜੇ ਮੈਂਬਰਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਖਾਸ ਤੌਰ ਤੇ ਰਾਵਣ ਦਹਨ ਜਿਹੜਾ ਕੀਤਾ ਜਾ ਰਿਹਾ ਭਾਈ ਜੀ ਕਿਵੇਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਕਿੰਨਾ ਕੁ ਵਧੀਆ ਜਿਹੜਾ ਬਹੁਤ ਉਤਸ਼ਾਹ ਜੀ ਸਾਡੇ ਨਾਲ ਮਿੰਕੂ ਜਵੰਦਾ ਜੀ ਦੇ ਪੀਏ ਸਾਹਿਬ ਆ ਗਏ ਰਾਜਾ ਜੀ ਹਾਜ਼ਰੀ ਲਵਾ ਰਹੇ ਨੇ ਬਹੁਤ ਉਤਸ਼ਾਹ ਨਾਲ ਸਾਡੇ ਮਨਾਇਆ ਗਿਆ ਤਿਉਹਾਰ ਤੇ ਮਿੰਕੂ ਜੀ ਨੇ ਆਉਣਾ ਸੀ ਉਹਨਾਂ ਦੇ ਥੋੜ੍ਹੇ ਪ੍ਰੋਬਲਮ ਹੋ ਗਈ ਬਿਮਾਰ ਹੋ ਗਏ ਉਹਨਾਂ ਦੀ ਵਿਆਹ ਤੇ ਰਾਜਾ ਜੀ ਆਏ ਨੇ ਲੋਕਾਂ ਦਾ ਇਕੱਠ ਰੱਖਦਾ ਚਾਰ ਚ ਫੇਰ ਉਹ ਭਰਿਆ ਇਹ ਸਾਰਾ ਤੁਹਾਡਾ ਪੱਤਰਕਾਰਾਂ ਦਾ ਸਹਿਯੋਗ ਹੈ ਜੀ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਲਾਈਵ ਕਰਿਆ ਤਸਵੀਰ ਦੇਖ ਸਕਦੇ ਹੋ ਤਾਂ ਲੋਕਾਂ ਦਾ ਇਕੱਠ ਵੀ ਜਿਹੜਾ ਨਜ਼ਰ ਆ ਰਿਹਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਾ ਜਿਹੜਾ ਰਾਵਣ ਦਹਨ ਜਿਹੜਾ ਕੀਤਾ ਗਿਆ ਤਾਂ ਜਿਹੜਾ ਲੋਕਾਂ ਦਾ ਵੀ ਜਿਹੜਾ ਭਰਮਾ ਜਿਹੜਾ ਸਾਥ ਦਿੱਤਾ ਗਿਆ ਤੇ ਇਹ ਹਰ ਸਾਲ ਦੀ ਤਰ੍ਹਾਂ ਸਾਡੇ ਭਵਾਨੀਗੜ੍ਹ ਦੇ ਵਿੱਚ ਜਿਹੜਾ ਨੌਜਵਾਨ ਕਲੱਬ ਬਣਿਆ ਇਹ ਹਰ ਸਾਲ ਉਰੇ ਦੁਸਹਿਰੇ ਦਾ ਪ੍ਰੋਗਰਾਮ ਰੱਖਦੇ ਹਾਂ ਔਰ ਵਧੀਆ ਤਰੀਕੇ ਨਾਲ ਰਾਵਣ ਮੇਘਨਾ ਅਤੇ ਕੁੰਭਕਰਨ ਤਿੰਨਾਂ ਦੇ ਪੁਤਲਿਆਂ ਨੂੰ ਉਰੇ ਅਗਨੀ ਭੇਂਟ ਕੀਤੀ ਜਾਂਦੀ ਹੈ ਇਹ ਵਧੀਆ ਗੱਲ ਹੈ ਵਧੀਆ ਸੋਚ ਹੈ ਸਾਰੇ ਕਲੱਬ ਦੇ ਨੌਜਵਾਨ ਬੱਚਿਆਂ ਦੀ ਸਾਡਾ ਛੋਟਾ ਭਰਾ ਕਰਨ ਅਤੇ ਇਹਨਾਂ ਦੇ ਪੂਰੇ ਸਾਰੇ ਟੀਮ ਦੇ ਮੈਂਬਰ ਹਰ ਸਾਲ ਕਰਦੇ ਹਾਂ ਇਸ ਇਲਾਕੇ ਦੇ ਬੱਚਿਆਂ ਨੂੰ ਇਸ ਪਵਿੱਤਰ ਦਿਹਾੜੇ ਦੇ ਉੱਪਰ ਆ ਕੇ ਉਸ ਗੱਲ ਦਾ ਆਨੰਦ ਮਾਣਨ ਦਾ ਮੌਕਾ ਮਿਲਦਾ ਹੈ ਅਤੇ ਮੈਂ ਆਪਣੇ ਵੱਲੋਂ ਇਸ ਪਵਿੱਤਰ ਦਿਹਾੜੇ ਦੇ ਉੱਪਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਸਰ ਕਿਵੇਂ ਦੇਖਦੇ ਇੱਕ ਜਗ੍ਹਾ ਤੇ ਸਾਰਾ ਸ਼ਹਿਰ ਜਿਹੜਾ ਇਕੱਠਾ ਹੁੰਦਾ ਤਾਂ ਲੱਗਦਾ ਆਪਸੀ ਭਾਈਚਾਰੇ ਇੱਕ ਤਾਂ ਸਾਰੇ ਧਰਮਾਂ ਦੇ ਲੋਕ ਜਿਹੜੇ ਨਹੀਂ ਤਾਂ ਮੈਂ ਹਮੇਸ਼ਾ ਹਰ ਵੇਲੇ ਹਰ ਜਗ੍ਹਾ ਦੇ ਉੱਪਰ ਇਹ ਕਿਹਾ ਆਪਸੀ ਭਾਈਚਾਰਾ ਸਾਂਝ ਅਤੇ ਪਿਆਰ ਇਹਨੂੰ ਕਾਇਮ ਰੱਖਣ ਦੀ ਜ਼ਰੂਰਤ ਹੈ ਪਹਿਲਾਂ ਪਿੰਡਾਂ ਦੇ ਵਿੱਚ ਛੋਟੇ ਛੋਟੀਆਂ ਗੱਲਾਂ ਕਰਕੇ ਵੀ ਆਪਾਂ ਸਾਂਝੇ ਤੌਰ ਦੇ ਉੱਪਰ ਫੈਸਲੇ ਪਿੰਡ ਪੱਧਰ 'ਤੇ ਕਰ ਲੈਂਦੇ ਸੀ ਹੁਣ ਕਿਸੇ ਦਾ ਗੁਆਂਢੀ ਨਾਲ ਰੌਲਾ ਪੈ ਜਾਂਦਾ ਤਾਂ ਅਗਲਾ ਥਾਣੇ ਜਾ ਕੇ ਨਿਬੜਦਾ ਉਹਦੇ ਨਾਲ ਜਿਹੜੇ ਗੁਆਂਢੀ ਦੀ ਸਾਰੀ ਉਮਰ ਬੰਦੇ ਨੂੰ ਨਿੱਘ ਮਿਲਣਾ ਹੁੰਦਾ ਉਹ ਥਾਣੇ 'ਚ ਜਾ ਕੇ ਨਿਬੜਦਾ ਅਤੇ ਉਹ ਸਾਰੀ ਉਮਰ ਲਈ ਉਹ ਗੁਆਂਢੀ ਉਹਦੇ ਤੋਂ ਦੂਰ ਹੋ ਜਾਂਦਾ ਤੋ ਇਸ ਕਰਕੇ ਆਪਸੀ ਭਾਈਚਾਰਾ ਸਾਂਝ ਅਤੇ ਪਿਆਰ ਸਾਨੂੰ ਸਾਰਿਆਂ ਨੂੰ ਬਰਕਰਾਰ ਰੱਖਣਾ ਚਾਹੀਦਾ ਇਹੀ ਪੰਜਾਬ ਦੀ ਪੁਰਾਣੀ ਰਵਾਇਤ ਸੀ ਅਤੇ ਆਉਣ ਵਾਲੇ ਸਮੇਂ 'ਚ ਇਸ ਰਵਾਇਤ ਨੂੰ ਦੁਬਾਰਾ ਕਾਇਮ ਕਰਨ ਦੀ ਜ਼ਰੂਰਤ ਹੈ ਦੇਖੋ ਮੈਂ ਤੁਹਾਨੂੰ ਇਸ ਪਹਿਲਾਂ ਪਵਿੱਤਰ ਤਿਉਹਾਰ ਦੁਸਹਿਰੇ ਦੇ ਪਵਿੱਤਰ ਤਿਉਹਾਰ ਵਧੀ ਉੱਤੇ ਨੇਕੀ ਦੀ ਜੋ ਜਿੱਤ ਦਾ ਪ੍ਰਤੀਕ ਆ ਉਸ ਦੀ ਤੁਹਾਡੇ ਮਾਲਵਾ ਐਮ ਬੀ ਟੀ ਵੀ ਨੂੰ ਅਤੇ ਸਮੁੱਚੇ ਭਵਾਨੀਗੜ੍ਹ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਬਿਲਕੁਲ ਬਹੁਤ ਇਹ ਖੁਸ਼ੀ ਦਾ ਮੌਕਾ ਸਾਰਾ ਸ਼ਹਿਰ ਇੱਕ ਜਗ੍ਹਾ ਤੇ ਬੈਠ ਕੇ ਆਪਸੀ ਜਿਹੜਾ ਭਾਈਚਾਰਾ ਉਹ ਸਾਰਾ ਇਕੱਠਾ ਹੋ ਕੇ ਇੱਥੇ ਰਾਵਣ ਦਾ ਜਿਹੜਾ ਪੁਤਲਾ ਉਹਨੂੰ ਅੱਗ ਆ ਜਿਹੜੀ ਭੇਟ ਕੀਤੀ ਜਾਂਦੀ ਹੈ ਤੇ ਇੱਥੋਂ ਸਿੱਖਿਆ ਮਿਲਦੀ ਹੈ ਕਿ ਕਿਸ ਤਰ੍ਹਾਂ ਭਗਵਾਨ ਰਾਮ ਨੇ ਆਪਣੀ ਲੰਕਾ ਉੱਤੇ ਰਾਵਣ ਉੱਤੇ ਕਿਹੜੀ ਉਹ ਜਿੱਤ ਪ੍ਰਾਪਤ ਕੀਤੀ ਹੈ ਵੱਖ ਵੱਖ ਸਿਆਸੀ ਪਾਰਟੀਆਂ ਦੇ ਸਾਰੇ ਲੀਡਰ ਵੀ ਇੱਕ ਜਗ੍ਹਾ ਤੇ ਬੈਠਦੇ ਆ ਹੁਣੇ ਹੁਣੇ ਕੈਬਨਿਟ ਮੰਤਰੀ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਵੀ ਇਸ ਪਵਿੱਤਰ ਤਿਉਹਾਰ ਉੱਤੇ ਭਵਾਨੀਗੜ੍ਹ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦੇਣ ਲਈ ਆਏ ਇਹ ਜੀ ਆਪਣੇ ਕਾਕੜਾ ਰੋਡ ਤੇ ਹੀ ਹੈ ਜੀ ਹਾਂਜੀ ਹਾਂ ਇਹ ਹੁਣੇ ਖੁੱਲ੍ਹਿਆ ਹਾਂਜੀ ਹਾਂ ਜੀ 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 ਕੋਈ ਹੋਰ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓਗੇ ਮਤਲਬ ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ ਜੀ ਜੀ ਉਹ ਫ੍ਰੀ ਦੇ ਵਿੱਚ ਆ ਕੇ ਥੈਰੇਪੀ ਲੈ ਸਕਦਾ ਉਹ ਤੋਂ ਕੋਈ ਫੀਸ ਨਹੀਂ ਲੈਂਦੀ ਜੀ ਹਾਂਜੀ ਅੱਛਾ ਨਾਲ ਨਾਲ ਸੇਵਾ ਵੀ ਕਰ ਰਹੇ ਹੋ ਹਾਂਜੀ ਹਾਂ ਜਿਵੇਂ ਕਿਸੇ ਨੂੰ ਕੋਈ ਗੋਡਿਆਂ ਦੀ ਕੋਈ ਵੀ ਪ੍ਰੋਬਲਮ ਹੈ ਜੀ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਤਾਂ ਉਹ ਆ ਕੇ ਆਪਣੇ ਨਾਲ ਪ੍ਰੋਪਰ ਭਰਾਜੀ ਤੁਸੀਂ ਆਪਣੇ ਬਾਰੇ ਜਾਣਕਾਰੀ ਦੇ ਦਿਓ ਮਾਲਵਾ ਐਮ ਬੀ ਟੀ ਵੀ ਦੇ ਜਿਹੜੇ ਦਰਸ਼ਕ ਨੇ ਉਹ ਤੁਹਾਨੂੰ ਦੇਖ ਰਹੇ ਨੇ ਬਿਲਕੁਲ ਵੀਰੇ ਮੈਂ ਤੁਹਾਨੂੰ ਬਿਲਕੁਲ ਜਾਣਦਾ ਜੀ ਤੇ ਕਿਉਂਕਿ ਆਪਾਂ ਦਿੱਲੀ ਜਦੋਂ ਅੰਦੋਲਨ ਚੱਲਿਆ ਸੀ ਉਦੋਂ ਵੀ ਤੁਸੀਂ ਉੱਥੇ ਆਪਣੇ ਅਮਨਦੀਪ ਮਾਝਾ ਦੇ ਨਾਲ ਕਵਰਿੰਗ ਕਰਨ ਜੀ ਬਿਲਕੁਲ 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 ਤੇ ਆਪਣੇ ਕਾਕੜਾ ਰੋਡ ਦੇ ਉੱਪਰ ਹੀ ਹੈ ਜੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ ਤਾਂ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਥੈਰੇਪੀ ਦਿੰਦੇ ਹਾਂ ਜੀ ਜੀ ਅੱਛਾ ਕਿਹੜੇ ਕਿਹੜੇ ਜਿਹੜੇ ਮਰੀਜ਼ ਨੇ ਤੁਹਾਡੇ ਕੋਲ ਪਹੁੰਚਣ ਗੋਡਿਆਂ ਵਾਲੇ ਮੋਢਿਆਂ ਵਾਲੇ ਜਾਂ ਕਿਸ ਤਰ੍ਹਾਂ ਦੇ ਆ ਦੇਖੋ ਇਹਦੇ ਉੱਪਰ ਮਤਲਬ ਲਿਖਿਆ ਹੋਇਆ ਵੀ ਜੇ ਕਿਸੇ ਨੂੰ ਕੋਈ ਗੋਡਿਆਂ ਦੀ ਪ੍ਰੋਬਲਮ ਹੈ ਹਨਾ ਜੀ ਕੋਈ ਜੋੜਾਂ ਦਾ ਦਰਦ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਜੀ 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 ਤਾਂ ਉਹਦੀ ਆਪਾਂ ਫ੍ਰੀ ਚ ਥੈਰੇਪੀ ਕਰਦੇ ਹਾਂ ਜੀ ਇਹ ਫ੍ਰੀ ਚ ਥੈਰੇਪੀ ਜਿਹੜਾ ਕਰਨ ਦਾ ਕਾਰਨ ਹੈ ਕਿਉਂਕਿ ਮੇਰੀ ਆਪਦੀ ਲੱਤ ਦੇ ਵਿੱਚ ਪ੍ਰੋਬਲਮ ਸੀ ਜੀ ਉਹ ਠੀਕ ਹੋ ਗਈ ਜੀ ਤਾਂ ਉਹ ਠੀਕ ਹੋਣ ਤੋਂ ਬਾਅਦ ਮੈਂ ਜਿਹੜੀ ਚੀਜ਼ ਨਾਲ ਠੀਕ ਹੋਇਆ ਮੈਂ ਉਹੀ ਚੀਜ਼ ਫ੍ਰੀ ਦੇ ਵਿੱਚ ਕਰੀ ਜੀ ਉਹ ਹੁਣ ਅਸੀਂ ਫ੍ਰੀ ਦੇ ਵਿੱਚ ਥੈਰੇਪੀ ਉਰੇ ਭਵਾਨੀਗੜ੍ਹੀ ਕਾਕੜਾ ਰੋਡ ਤੇ ਪੈਟਰੋਲ ਪੰਪ ਜਿਹੜਾ ਸਟੇਡੀਅਮ ਦੇ ਨਾਲ ਹੀ ਹੈ ਜੀ ਉੱਥੇ ਕਰ ਜੀ
ਭਵਾਨੀ ਗੜ੍ਹ ਦੇ ਵਿੱਚ ਜਿੱਥੇ ਰਾਵਣ ਦਹਿਨ ਕੀਤਾ ਗਿਆ ਤਾਂ ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਆਵੇ ਤਾਂ ਪੂਰਨ ਤੌਰ ਤੇ ਪ੍ਰਸ਼ਾਸਨ ਜਿਹੜਾ ਮੁਸਤੈਦੀ ਰਾਹੁਲ ਕੌਸ਼ਲ ਮੇਰੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ ਡੀਐਸਪੀ ਸਾਹਿਬ ਸਵੇਰ ਤੋਂ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ ਤਾਂ ਹੁਣ ਵੀ ਜਿਹੜਾ ਪ੍ਰੋਗਰਾਮ ਹੈ ਬਹੁਤ ਸੁਚੱਜੇ ਤਾਂ ਹਾਂਜੀ ਬਿਲਕੁਲ ਸਾਡੇ ਵੱਲੋਂ ਅੱਜ ਸਪੈਸ਼ਲ ਪੁਲਿਸ ਫੋਰਸ ਨੂੰ ਐਕਸਟਰਾ ਫੋਰਸ ਮਿਲੀ ਸੀ ਤੇ ਅਸੀਂ ਸਾਰੇ ਬਾਜ਼ਾਰਾਂ ਵਿੱਚ ਵੀ ਤੇ ਜਿੱਥੇ ਸਾਡਾ ਮੇਨ ਫੰਕਸ਼ਨ ਸੀਗਾ ਉੱਥੇ ਪੂਰੀ ਵਧੀਆ ਫੋਰਸ ਲਾਈ ਹੋਈ ਹੈ ਅਸੀਂ ਤੇ ਜਦੋਂ ਤੱਕ ਲੋਕ ਆਪਣੇ ਘਰਾਂ ਤੱਕ ਨਹੀਂ ਪਹੁੰਚਦੇ ਉਦੋਂ ਤੱਕ ਅਸੀਂ ਇੱਥੇ ਮੌਜੂਦ ਰਹਾਂਗੇ ਤੇ ਸਾਡੀ ਪੈਟਰੋਲਿੰਗ ਪਾਰਟੀਆਂ ਚੱਲ ਰਹੀਆਂ ਨੇ ਤੇ ਸਾਨੂੰ ਉਮੀਦ ਹੈ ਵੀ ਬਿਲਕੁਲ ਸੇਫਲੀ ਸਾਡਾ ਇਹ ਖਤਮ ਹੋਏਗਾ ਅਸੀਂ ਸਰ ਲੋਕਾਂ ਨਾਲ ਵੀ ਗੱਲਬਾਤ ਕੀਤੀ ਲੋਕ ਕਹਿੰਦੇ ਪਹਿਲਾਂ ਬਹੁਤ ਡਰ ਲੱਗਦਾ ਹੁੰਦਾ ਸੀ ਅਜੇ ਪ੍ਰੋਗਰਾਮਾਂ ਤੇ ਉਦੋਂ ਪਰ ਹੁਣ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਪ੍ਰਾਊਡ ਹੁੰਦਾ ਵੀ ਨਹੀਂ ਅਸੀਂ ਸੇਫ ਨਹੀਂ ਦੇਖੋ ਪੁਲਿਸ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਦੀ ਸੀ ਹੁਣ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਅਸੀਂ ਅੱਜ ਬਹੁਤ ਵਧੀਆ ਤਰੀਕੇ ਨਾਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਸਾਰੇ ਲੋਕ ਜਿਹੜਾ ਇਹ ਪ੍ਰੋਗਰਾਮ ਨੂੰ ਸੇਫਲੀ ਇੰਜੋਏ ਕਰਨ ਆਪਣਾ ਤੇ ਸੇਫਲੀ ਆਪਣੇ ਘਰੇ ਪਹੁੰਚਣ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਦੀ ਸੁਰੱਖਿਆ ਦੇ ਲਈ ਜਿਹੜਾ ਪੂਰੇ ਜਿਹੜੇ ਪ੍ਰਬੰਧ ਨੇ ਤਾਂ ਉਹ ਕੀਤੇ ਗਏ ਨੇ ਤਾਂ ਜਿਹੜਾ ਰਾਵਣ ਦਹਿਨ ਕੀਤਾ ਗਿਆ ਤੇ ਅਸੀਂ ਕਹਿ ਸਕਦੇ ਖਾਸ ਤੌਰ ਤੇ ਜਿਹੜਾ ਇੱਥੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਸ਼ਿਰਕਤ ਕੀਤੀ ਗਈ ਤਾਂ ਲੋਕਾਂ ਦਾ ਵੀ ਜਿਹੜਾ ਭਰਮਾ ਇਕੱਠ ਹੈ ਤਾਂ ਮਿਲਿਆ ਤਾਂ ਯੂਥ ਕਲੱਬ ਦੇ ਨੌਜਵਾਨਾਂ ਦੇ ਵੱਲੋਂ ਗੱਲ ਕੀਤੀ ਜਾਵੇ ਰਿੰਕੂ ਜੀ ਦੇ ਨਾਲ ਜਾਂ ਫਿਰ ਗੱਲ ਕੀਤੀ ਜਾਵੇ ਸੁਸ਼ਾਂਤ ਜੀ ਦੇ ਨਾਲ ਜਾਂ ਫਿਰ ਹੋਰ ਜਿਹੜੇ ਨਰਿੰਦਰ ਸ਼ੈਲੀ ਜੋ ਇਸ ਕਲੱਬ ਦੇ ਮੈਂਬਰ ਨੇ ਉਹਨਾਂ ਦੇ ਸਹਿਯੋਗ ਦੇ ਸਦਕਾ ਜਿਹੜਾ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਤਾਂ ਜਿਸ ਦਾ ਸਾਰਾ ਆਨੰਦ ਪੂਰੇ ਸ਼ਹਿਰ ਵਾਸੀਆਂ ਨੇ ਜਿਹੜਾ ਕੀਤਾ ਗਿਆ ਤਾਂ ਹੋਰ ਵੀ ਅਪਡੇਟ ਦਿੰਦੇ ਰਹਾਂਗੇ ਤਦ ਤੱਕ ਦੋ ਇਜਾਜ਼ਤ ਮੈਂ ਰਸ਼ਪਿੰਦਰ ਸਿੰਘ ਧੰਨਵਾਦ।